कि अभी हम जहाँ पर खड़े हैं और देखिए रेडी वाले को माफ है क्योंकि इसका चलान नहीं हो सकता, चल निकल जा। देखिए यहाँ पर क्या है, इन्होंने बंदे ने पूछा, मैं यार तेरी गड्डी मार जू, एक दिन तो मारी जाना, और भी मारेगा। ये देखिए आजाद नगर भारनगर चौक आजाद हो चुका है, अंग्रेजों से के पहले हक में था। हजार चलान कटन मरन नू आ जावे कि मेरे तो मर गया गरीब मार होगी, रेड़ा लेंदे कोई मोटरसाइकिल यंग मुंडा बच जावे फिर बाकी गल से थोड़ी। और जो आराम देखो अभी भारनगर चौक दे कोई बंद नहीं कवर कर रहे, अभी लोगों का हाल कवर कर रहे हैं। तुम हूँ आ देखो हूँ इतने लाइट ऑन होगी तो लोग रोड क्रॉस कर रहे हैं, मौसम चंगा वा, यही कि मीह कोई वो पै रहा वा, जो अगले छुट्टी उदो ही लोगों ने रोड क्रॉस करना, देखो उत्ते खड़े ने अजे परसों ही रोंग साइड पर गड्डी खड़ी दे रोंग साइड आँदी लेडी ने मारिया तो वो डैथ हो गई। कड़ी जगह लुधियाने कल की अखबार चलती पई है। लुधियाना शहर ट्रिपली जा रही है, कोई बात नहीं कोई बात नहीं, अरे भाग लो भाग लो भाग लो भाग लो, और देखो ग्रीन लाइट क्रॉस कर लिया उन्होंने, और देखिए वेरी गुड ग्रीन लाइट भी क्रॉस करते हैं। देखिए चलो भाई चलो पता है जरा भारनगर चौंक आ महीने के इतने 200 एक्सीडेंट होंगे, छोटे छोटे माइनर होते हैं भैया, माइनर नहीं मेजर भी बहुत होते हैं। चलिए और वो देखो बाबा जी बिच ला के खड़े थे, ओ बाबा जी जरा पीछे हो जाओ, हम पीछे आ जाओ पीछे, चलो मैं ज़्यादा बोल गया इलेक्ट्रिक हो गए घंटे घर जा सकते छूट है। हेलो जी रोक लो गड्डी रोक लो, नीचे देखो प्रोग्रेस हो रहा है। हाँ चन्नी जी बहुत अच्छा काम करवा रहे ने, सेहत बीमा भी करवाता उन्होंने। हेलो जी एम्बुलेंस भी गई, हलो जी गड्डियाँ आ गई हैं। लो जी असी यार सोचा कुछ चलते चलते थोड़ा बुखाई दे, थोड़ा बोर्ड लग्या वा कि इतने जरा जरा बाहरों बंदा आया उन्होंने आ पता होना ज्यादा जरूरी चाहिए कि भाई 5 लाख हाँ आ ज्यादा जरूरी आ कि मैं शहर के मैं कितने जाना कि आ ज्यादा जरूरी है कि चन्नी साहब ने की किया नहीं पैसा चाहिए भी जितने साइन बोर्ड की बनी जगह उसे बड़े बड़े साइन बोर्ड लिखा होना चाहिए वा अंग्रेजी हिंदी पंजाबी तिने लैंग्वेज लिखा होना चाहिए, हिंदी तो गायब है इतों जो जो भी बिहार का बेचारा कोई अनपढ़ बंदा आ जाए थोड़ी हिंदी जाता होने अंग्रेजी ना आती होता भटक जू भटक जू भाई। हाँ देखो सब रेल वाइट लाइन तो पिछले खड़ा किया कि नहीं, हाँ जी चलो चलो जी आ देखो हूँ उधर क्यों नहीं खड़ा किया वो जरा जल्दी जी भाई जी आप कहने यंग मुंडे नहीं छोड़ते उसे चिट्टी दाड़ी वाले कितने त्रै दसते हैं मन त्रै हुण वो पिछे खड़े कि नहीं खड़े खड़े है जी खड़े है बाकी गल पुलिस तो डर के खड़े ने वो पुलिस तो डर के नहीं खड़े हाँ जी पुलिस तो डर के नहीं खड़े अच्छा ये भी पिछे खड़े ने वो भी पिछे खड़े ने उधर नहीं लाइन बाहर हो बाहर उधर नहीं लाइन बाहर क्यों हुआ और जल्दी दे बचने हाँ बनाओ बनाओ चलो जी हाँ जी चलो देखो इधर की चलान कटोगे कुछ नहीं कटा जाना काला हो गया खड़ा हुआ हाँ पहला दिल्ली पहुंचू इन्हें पूछो नहीं जल्दी क्या भाई साहब पूछो इन्हें अरे भैया पहले निकलेगा तभी बात बनेगी ना कहते हैं इसको क्या जल्दी है कोई अगर गाड़ी साइड से फट मार जाए तो क्या करोगे जो पीछे खड़े बेवकूफ है नहीं नहीं पीछे नहीं जाएगा भैया साडा पक्का देशवासी देशवासी है आजाद है तू आजाद मार दे बे है और देखिए जब आप पीछे रह गए भैया कोई बात निकल जाओ निकल जाओ निकल तेजी करो तेजी हाँ लाइट हो गई है लाल कोई बात निकल जाओ निकल जाओ निकल जाओ हाँ तुम खड़े जाओ भैया वहीं पर दो बंदे निकल गए वो देख भाई जी को फिर नहीं चलती एक्टिवा वो देख ओ यार बुजुर्ग नु कोई दवाई लेनी होगी कुछ करना होगा बच्चे कनेडा होंगे हुण देखो आही चौंक आ जिहड़ा बंद हो जांदा वा
ਜਿੱਦਾਂ ਉਹ ਵੀ ਦੇਖੋ ਵਾਈਟ ਲਾਈਨ ਦੇ ਪਿੱਛੇ ਖੜੇ ਕਿ ਨਹੀਂ ਖੜੇ ਜਿੱਦਾਂ ਪ੍ਰੋਟੈਸਟ ਹੁੰਦਾ ਧਰਨਾ ਹੁੰਦਾ ਉਹ ਵਾਈਟ ਲਾਈਨ ਦੇ ਪਿੱਛੇ ਖੜੇ ਕਿ ਨਹੀਂ ਖੜੇ ਹਾਂਜੀ ਹਾਂਜੀ ਖੜੇ ਜੀ ਦੱਸੋ ਕਿਹਦੀ ਟ੍ਰੇਨ ਕਿਹਦਾ ਪਲੇਨ ਮਿਸ ਹੋ ਗਿਆ ਨਹੀਂ ਹੋਇਆ ਇੱਧਰ ਲਾਈਨ ਦੇ ਪਿੱਛੇ ਖੜੇ ਨੇ ਠੀਕ ਹੈ ਹੁਣ ਇਹ ਦੇਖੋ ਹੁਣ ਆਹ ਜਿਹੜੀ ਮੇਨ ਆ ਨਾ ਜਿਹੜੇ ਆਉਂਦੇ ਆ ਹਾਂਜੀ ਇਹਦੇ ਦੇਖੋ ਲੈਫਟ ਕਿਵੇਂ ਭਜਾਉਂਦੇ ਆਉਂਦੇ ਆ ਹਾਂ ਉਹ ਦੇਖੋ ਆਹ ਹਾ ਹਾ ਵਾਹ ਵੀ ਕਮਾਲ ਹੈ ਕਮਾਲ ਇੱਧਰ ਵੀ ਕਰਕੇ ਹਾਂ ਭਾਈ ਨਿਕਲਿਓ ਜਲਦੀ ਨਿਕਲਿਓ ਹਾਂ ਪਹਿਲਾ ਭਾਰੀ ਆ ਤੁਹਾਡੇ ਕੋਲ ਚਲੋ ਵੀ ਚਲੋ ਚਲੋ ਵੀ ਚਲੋ ਕਿਰਪਾਲ ਜੀ ਉਹ ਸਾਹਮਣੇ ਕੰਮ ਕਰ ਰਹੇ ਉੱਥੇ ਵੀ ਨੌਨ ਪੰਜਾਬੀ ਕੰਮ ਕਰ ਰਹੇ ਨੇ ਹਰ ਜਗ੍ਹਾ ਨੌਨ ਪੰਜਾਬੀ ਕੰਮ ਕਰ ਰਹੇ ਨੇ ਪੰਜਾਬੀ ਸਿਰਫ ਗੱਡੀਆਂ ਚਲਾਉਂਦੇ ਨੇ ਮੂੰਹ ਚਲਾਉਂਦੇ ਨੇ ਲਓ ਜੀ ਵੀ ਹੁਣ ਆਹ ਦੇਖੋ ਹੁਣ ਦੇਖੋ ਕਿੰਨਾ ਕੁ ਤੇਜ਼ ਚਲੇ ਗਿਆ ਨਾ ਨਾ ਪਿੱਛੇ ਰਹਿ ਗਿਆ ਵੇ ਕਮਾਲ ਆ ਵੀ ਕਮਾਲ ਆ ਵੀ ਲੁਧਿਆਣਾ ਸ਼ਹਿਰ ਹੈ ਜੇ ਦੇਖੋ ਇੱਥੋਂ ਫ੍ਰੀ ਲੈਫਟ ਆ ਗੱਡੀ ਜਾਂਦੀ ਆ ਹੁਣ ਜਦੋਂ ਲਾਈਟ ਆ ਬੰਦੇ ਤੁਰ ਕੇ ਜਾ ਸਕਦੇ ਕਿ ਨਹੀਂ ਜਾ ਸਕਦੇ ਆ ਕੋਈ ਪ੍ਰੋਬਲਮ ਆ ਸੇਫਟੀ ਹੈ ਕਿ ਨਹੀਂ ਬਿਲਕੁਲ ਸੇਫਟੀ ਆ ਹੁਣ ਉਧਰ ਬੰਦੇ ਖੜੇ ਆ ਉਹਨਾਂ ਦੇ ਪੈਰ ਜਿਹੜੇ ਆ ਲਟਕੜਾ ਰਹੇ ਕਿ ਛੇਤੀ ਛੇਤੀ ਚੱਲੀਏ ਚੱਲੀਏ ਬਾਰ ਬਾਰ ਨੂੰ ਅੱਗੇ ਅੱਗੇ ਆ ਯਾ ਸਰਦਾਰ ਜੀ ਅੱਗੇ ਸਰਦਾਰ ਜੀ ਅੱਗੇ ਆ ਗਏ ਆਹ ਦੇਖੋ ਹਿੰਮਤ ਹਿੰਮਤ ਆਹ ਦੇਖੋ ਹਿੰਮਤ ਵੈਰੀ ਗੁੱਡ ਲਾਈਟ ਕੀ ਆ ਤੇ ਆਹ ਦੇਖੋ ਹਾਂ ਹਿੰਮਤ ਹਿੰਮਤ ਆ ਹਿੰਮਤ ਇਹ ਹਿੰਮਤ ਨਹੀਂ ਹੈਗੀ ਬੇਸ਼ਰਮੀ ਆ ਬੇਸ਼ਰਮੀ ਆ ਇੱਕ ਹੋਰ ਦੇਖ ਲਓ ਆ ਵੀ ਚਲੋ ਆ ਮੌਤ ਦਾ ਖੇਲ ਦੇਖੋ ਹਾਂ ਵੈਰੀ ਗੁੱਡ ਮੌਤ ਦਾ ਖੇਲ ਵਾਹ ਚਲੋ ਉਹ ਵੀ ਲੈ ਗਿਆ ਸਦਰ ਵੀ ਲੈ ਗਿਆ ਉਹ ਵੀ ਲੈ ਗਿਆ ਚੱਲ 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 ਕੈਨੇਡਾ ਹੁਣ ਆਹ ਦੇਖੋ ਆਹ ਦੇਖੋ ਆਹ ਕੈਨੇਡਾ ਲੈ ਉਹ ਚੱਲ ਵੀ ਚੱਲ ਇਹਦੀ ਅੱਜ ਦੁਕਾਨ ਤੇ ਡਿਲੀਵਰੀ ਪੂਰੀ ਆ ਹਾਂ ਚੱਲ ਭਾਈ ਚੱਲ ਤੁਸੀਂ ਕਹਿੰਦੇ ਸੀ ਵਾਈਟ ਲਾਈਨ ਤੋਂ ਪਿੱਛੇ ਖਲੋਂਦੇ ਆ ਮੈਂ ਤਾਂ ਕਹਿੰਦਾ ਵਾਈਟ ਲਾਈਨ ਨੂੰ ਤਾਂ ਫਿਕਰ ਨਹੀਂ ਸ਼੍ਰੀ ਪਾਲ ਜੀ ਮੈਨੂੰ ਕਹਿੰਦੇ ਕਿ ਸਰਕਾਰ ਨੂੰ ਬਲੇਮ ਕਰਨਾ ਚਾਹੀਦਾ ਸਰਕਾਰ ਨੂੰ ਟੱਟੂ ਬਲੇਮ ਕਰੋਗੇ ਜਦ ਆਪਾਂ ਨੇ ਹੁਣ ਮੈਨੂੰ ਇੱਕ ਗੱਲ ਦੱਸੋ ਇੱਥੇ ਆਪਾਂ ਖੜੇ ਆ 10 ਬੰਦੇ ਚਲਾਨ ਮੰਨਦਾ ਤੁਸੀਂ 10 ਚਲਾਨ ਕਰੋ ਸ਼ਾਮ ਨੂੰ ਕਹਿਣ ਕਿ ਅਸੀਂ ਮਰਨ ਕਿਨਾਰੇ ਆ ਗਏ ਹੈ ਤੁਹਾਨੂੰ ਸ਼੍ਰੀ ਪਾਲ ਜੀ ਮੈਂ ਇੱਕ ਗੱਲ ਦੱਸਦਾ ਲੁਧਿਆਣੇ ਦੇ ਵਿੱਚ ਨਾਕਾ ਲੱਗਿਆ ਨਾਕੇ ਤੇ ਲੱਗਿਆ ਬੰਦਾ ਆਪਣੀ ਜਨਾਨੀ ਨਾਲ ਲੜ ਕੇ ਆ ਗਿਆ ਘਰੋਂ ਕੁਝ ਖਾ ਕੇ ਆ ਗਿਆ ਨਾਕ ਵਾਲੇ ਨੇ ਰੋਕਿਆ ਉਹਨੇ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਉਹ ਕਹਿੰਦਾ ਸ਼ਰਾਬੀ ਕਬਾਬੀ ਹੈਗਾ ਪਾਸੇ ਹੋ ਜਾ ਉਹਦੇ ਮੂੰਹ ਤੋਂ ਉਹ ਨਿਕਲਣ ਲੱਗੀ ਝੱਗ ਉਹਦੇ ਮੂੰਹ ਤੋਂ ਝੱਗ ਨਿਕਲਣ ਲੱਗੀ ਲੋਕੀ ਇਕੱਠੇ ਹੋਏ ਕਹਿੰਦੇ ਜੀ ਪੁਲਿਸ ਵਾਲੇ ਨੇ ਮਿਲ ਕੇ ਮਾਰਤਾ ਜਿਹੜੇ ਨੱਕ ਦੇ ਖੜੇ 302 ਲੱਗ ਗਈ ਉਹਨਾਂ ਦੇ ਆਹ ਤਾਂ ਹਾਲ ਨੇ ਬਹੁਤ ਬੁਰਾ ਜਾਣੀ ਕਿ ਕਰੂ ਤੇ ਕਰੂ ਕੀ ਵਿਚਾਰਾ ਪੁਲਿਸ ਵਾਲਾ ਵੀ ਕੀ ਕਰੂਗਾ ਨਹੀਂ ਨਹੀਂ ਤੁਸੀਂ ਕਹੋ ਕਿ ਸਰਕਾਰ ਨਹੀਂ ਕੁਝ ਕਰਦੀ ਸਰਕਾਰ ਨਹੀਂ ਕੁਝ ਕਰਦੀ ਹੁਣ ਉਹ ਦੇਖੋ ਰਿਕਸ਼ੇ ਵਾਲਾ ਕਿੱਥੇ ਖੜਾ ਵਾ ਹਾਂ ਉਹ ਦੇਖ ਲਓ ਹਜੇ ਵੀ ਉੱਥੇ ਉਹੀ ਹਾਲ ਆ ਹਾਂ ਬਈ ਉਹ ਜਲਦੀ ਦੇ ਉੱਧਰ ਪੁਲਿਸ ਨਹੀਂ ਲੱਗੀ ਬੱਸਾਂ ਨੇ ਜਿਹੜੀ ਬੱਸਾਂ ਇੱਥੇ ਆਉਂਦੀਆਂ ਨੇ ਉਹਨਾਂ ਦਾ ਹਾਲ ਦੇਖੋ ਕੀ ਆ ਲਓ ਜੀ ਤੁਸੀਂ ਨਿਕਲ ਜਾਓ ਬਾਈ ਸਾਰੇ ਨਿਕਲ ਜਾਓ ਫਟਾਫਟ ਨਿਕਲ ਜਾਓ ਇੱਥੇ ਗਧਾ ਘੋੜਾ ਸਾਰੇ ਰੋਡ ਤੇ ਹਾਂ ਜਾਣ ਕੇ ਸਾਰੇ ਇੱਕ ਬਰਾਬਰ ਨੇ ਨਹੀਂ ਰਿਕਸ਼ੇ ਵਾਲੇ ਵੀ ਆ ਜੁਗਾੜ ਵਾਲੇ ਵੀ ਆ ਬੱਸੜੀ ਵਾਲੇ ਵੀ ਆ ਸਾਰੇ ਇੱਥੇ ਆ ਲਓ ਜੀ ਸ਼ਰੀਰੇ ਵਾਲੇ ਵੀ ਆ ਚੱਲ ਕੈਨੇਡਾ ਚੱਲ ਕੈਨੇਡਾ ਲਓ ਜੀ ਲਓ ਜੀ ਹੁਣ ਬੱਸਾਂ ਵੀ ਆਉਣ ਲੱਗੀਆਂ ਨੇ ਇੱਧਰੋਂ ਹਾਂ ਹੁਣ ਆਹ ਬੱਸਾਂ ਨੂੰ ਕਵਰ ਕਰਿਓ ਬੱਸਾਂ ਨੇ ਜਾਣਾ ਤਾਂ ਹੁੰਦਾ ਲੈਫਟ ਨੂੰ ਤੁਸੀਂ ਦੇਖੋ ਕਿੱਥੇ ਖੜਾ ਕੇ ਤਿਰਣਗੇ ਲਓ ਜੀ ਬੱਸਾਂ ਵੀ ਵੇਖ ਲਓ ਜੇ ਲੁਧਿਆਣਾ ਪੰਜਾਬ ਸਟੇਟ ਇੰਡੀਆ ਮੈਂ ਖੜੇ ਜਾਂ ਬ੍ਰਹਮ ਆਪਕੋ ਦਿਖਾ ਰਹੇ ਹਾਂ ਜੇ ਚੱਲ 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 ਬੱਸ ਸਟੈਂਡ ਇਹ ਤਾਂ ਬਾਈਕ ਇੰਸਟੀਚਿਊਟ ਦੀ ਬੱਸ ਆ ਪੀ ਸੀ ਟੀ ਦੀ ਮੋਡਲ ਦਾ ਲੈਫਟ ਨਹੀਂ ਸੀ ਨਾ ਹਾਂ ਚੱਲ ਆਹ ਉੱਤੋਂ ਕਹਿੰਦਾ ਮੈਂ ਪਹਿਲੇ ਕੱਢ ਕੇ ਲੈ ਜਾਣੀ ਆ ਹਾਂ ਮੈਂ ਪਹਿਲੇ ਕੱਢ ਕੇ ਲੈ ਜਾਣੀ ਕਹਿੰਦਾ ਤੂੰ ਕਹਿੰਦਾ ਕੀ ਦੇਖ ਚੱਲ ਵਾਹ ਚੱਲ ਕੈਨੇਡਾ ਆਹ ਦੇਖੋ ਇੱਕ ਹੋਰ ਜਾਬਾਦ ਆਉਂਦਾ ਤਾਂ ਹੀ ਇੱਥੇ ਪੂਰਨ ਜਨਮ ਦੇ ਵਿੱਚ ਵਿਸ਼ਵਾਸ ਰੱਖਦੇ ਆ ਉਹ ਦੇਖੋ ਭੱਜਲੇ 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 ਮੁੜ ਕੇ ਨਹੀਂ ਥਾਂ ਮਿਲਣੀ ਮੁੜ ਕੇ ਸਭ ਕੁਝ ਬੰਦ ਹੋ ਜਾਣਾ ਜੇ ਹੁਣ ਨਾ ਕ੍ਰੋਸ ਕੀਤਾ ਤਾਂ ਉਹ ਦੇਖੋ ਉਹ ਲਾਈਟ ਤੋਂ ਬਾਅਦ ਵੀ ਕੱਢ ਕੇ ਲੈ ਕੇ ਜਾ ਰਹੇ ਦੇਖੋ ਜੇ 2000 ਦਾ ਚਲਾਨ ਪੈਂਦਾ ਨਾ ਫਿਰ ਰੋਣਾ ਨਿਕਲ ਜਾਂਦਾ ਇਹਨਾਂ ਦਾ ਪੈਰੀ ਅਸਲ ਆਉਂਦੇ ਨੇ ਮਾਫ਼ ਕਰ ਦਿਓ ਹਾਂ ਮੈਂ ਦੇਤ ਕਰ ਬਾਈ ਬਹੁਤ ਹੋ ਗਿਆ ਮੈਂ ਕਹਿੰਦਾ ਬਈ ਇਹਨਾਂ ਨੇ ਤਾਂ ਸੁਧਰਨਾ ਨੇ ਲੋਕਾਂ ਨੇ ਆਪਾਂ ਮੈਨੂੰ ਦੱਸੋ ਆਪਾਂ ਕਿਹਨੂੰ ਬੁਖਾ ਰਹੇ ਸਰਕਾਰ ਦਾ ਕਸੂਰ ਆ ਕਿ ਲੋਕਾਂ ਦਾ ਕਸੂਰ ਬਾਜੀ ਲੋਕਾਂ ਦਾ ਕਸੂਰ ਸਕੂਲੇ ਪੜ੍ਹਾਏ ਨਹੀਂ ਗਏ ਇਹਨਾਂ ਨੂੰ ਸਮਝਾਏ ਨਹੀਂ ਗਿਆ ਇਹਨਾਂ ਦੀ ਸਰਕਾਰ ਸੁਣਦੀ ਕਿਉਂ ਨਹੀਂ ਤਾਂ ਨਹੀਂ ਸੁਣਦੀ ਹੈਗੀ ਜਿਹੜੇ ਸਕੂਲੇ ਸਰਕਾਰ ਪੜ੍ਹੀ ਉੱਥੇ ਪੜ੍ਹਦੇ ਪਏ ਨੇ ਦਿਮਾਗ ਦਾ ਸਭ ਦੇਖੋ ਸਰਕਾਰ ਤਾਂ ਨਹੀਂ ਸੁਣਦੀ ਕਿਉਂਕਿ ਇਹ ਨਹੀਂ ਸੁਣਦੇ
ਅੰਗਰੇਜ਼ ਚਲੇ ਗਏ ਤਦ ਤੋਂ ਬਾਅਦ ਇਹਨਾਂ ਦੀ ਅੰਗਰੇਜ਼ਾਂ ਨੇ ਪੂਛ ਫਾੜਨੀ ਹੈ ਅੰਗਰੇਜ਼ਾਂ ਦੇ ਕੰਟਰੀ ਅੰਗਰੇਜ਼ਾਂ ਨੇ ਟਾਂਗਾ ਮਾਰ ਮਾਰ ਕੇ ਸਿੱਧੇ ਕਰਤੇ ਉਹ ਯਾਰ ਅੰਗਰੇਜ਼ਾਂ ਦੇ ਕੋਲ ਜਾਂਦੇ ਕਿਤੇ ਆਹ ਲਾਲ ਲਾਈਟ ਨਹੀਂ ਜੰਪ ਕਰਨੀ ਜਿਹੜਾ ਕੈਨੇਡੋ ਆਇਆ ਹੁੰਦਾ ਨਾ ਉਹ ਲਾਲ ਲਾਈਟ ਤੋਂ ਵੀ ਪਿੱਛੇ ਖੜਾ ਹੁੰਦਾ ਅੰਗਰੇਜ਼ਾਂ ਨੇ ਇੰਨਾ ਕਾਇਮ ਕਰਕੇ ਭੇਜਿਆ ਹੁੰਦਾ ਤੁਸੀਂ ਕਹਾਂ ਅੰਗਰੇਜ਼ ਅੰਗਰੇਜ਼ ਉਹ ਛੱਡੋ ਅੰਗਰੇਜ਼ਾਂ ਨੂੰ ਅਤੇ ਜਿਹੜੇ ਆਪਣੇ ਕਾਲੇ ਅੰਗਰੇਜ਼ ਆ ਉਹਨਾਂ ਦੀ ਗੱਲ ਕਰੋ ਅਸੀਂ ਆਪ ਉਹ ਚਲੋ ਫਿਰ ਹਾਲ ਨੇ ਉਹ ਠੀਕ ਹੈ ਜਨਾਬ ਮੋਦੀ ਸਾਹਮਣੇ ਮੁਸਕਰਾ ਰਿਹਾ ਹੈ ਲੰਬੀ ਦਾੜੀ ਰੱਖ ਲਈ ਉਹਨੇ ਵੀ ਮੈਨੂੰ ਲੱਗਦਾ ਇਹੀ ਡਾਂਗ ਨਾਲ ਸਿੱਧਾ ਕਰੂ ਸਾਰਿਆਂ ਨੂੰ ਮੋਦੀ ਨੂੰ ਡਾਂਗ ਚੱਕਣੀ ਪੈਣੀ ਹੈ ਲਾਲਾ ਤੈਨੂੰ ਸਾਰੇ ਡਰਦੇ ਆ ਸਾਰੇ ਵੋਟ ਵੀ ਪਾਉਂਦੇ ਡਰਦੇ ਆ ਹਾਂ ਮੋਦੀ ਨੂੰ ਡਾਂਗ ਬੋਲਿਆ ਤੇਲ ਮਹਿੰਗਾ ਕਿਉਂ ਆ ਹਾਂ ਕੋਈ ਬੋਲਿਆ ਕਿ ਗੈਸ ਮਹਿੰਗੀ ਕਿਉਂ ਆ ਮੈਂ ਕਹਿੰਦਾ ਡਾਂਗ ਚੱਕਣੀ ਪੈਣੀ ਮੋਦੀ ਸਾਹਿਬ ਤੁਹਾਨੂੰ ਹੁਣ ਇਹ ਉਹ ਰਾਜਾ ਵਾ ਜਿਹਨੇ 100 ਡੰਡੇ ਵੀ ਮਾਰਨੇ ਆ ਤੇ ਲੋਕਾਂ ਨੇ ਕਹਿਣਾ ਡੰਡੇ ਮਾਰਨੇ ਵਾਲੇ ਵਧਾ ਦਿਓ ਰਸ ਲੱਗਦਾ ਵਾ ਰਸ ਲੱਗਦਾ ਵਾ ਚਲੋ ਠੀਕ ਹੈ ਧੰਨਵਾਦ ਦੋਸਤੋ ਅਸੀਂ ਜਾ ਰਹੇ ਹਾਂ ਹੁਣ ਕਿਸੇ ਹੋਰ ਪਾਸੇ।